गल बन सात जिले फिर ज्यारत है तुहाडी ओ इमाम मोहम्मद बाकर अलैहि सलाम उस दर गुजरां दी गल्लां सुना दे सा गल्लां इमाम दियां नहीं मुकदियां काफी समझो अल्लाह इज्जत बड़ी दित्ती है उम्मत रोया बड़ा रोया ही बड़ा लफ्ज़ एक बताऊंगा ते उम्मत रोलिया भी बड़ा क्यों भाई वधाया भी बड़ा अल्लाह इज्जत बड़ी दित्ती उम्मत रोया बड़ा ते होर क्या कसूर है साढ़े आइम्मा का की कसूर है मैं तारीख तो पूछना मुरखीन तो पूछना बड़े दीन दे ठेकेदार को पूछना सन समझाओ पाक रसूल दे टूटदे आई अहले बैत नाल जो कुछ उम्मत कीते की कसूर है हजूर 28 सफर दुनिया तो तुर गए सात रबीउल अव्वल नामे दिहाड़े आई हजूर दे दफन तो नामे दिहाड़े बाद बीबी दे दरवाजे ते अग लग गई है चलो जितना समझ गया ठीक बीबी तड़पदे दिन कटे उसके बाद मौला अली अलैहि सलाम 26 साल तड़पदे कटे थोड़ा अरसा नहीं है और सन समझाओ 26 साल तड़पदे रहे इको जुमला दिया अरा तुरासी नहबा ओ मैं अखी नाल वेदा रहा तो मेरी मीरास लुटींदी रही 26 साल उन्होंने औखे गुजर गए फिर जनाब तख्त मिल गया तख्त बाण किसे ना दिता मदीना छोड़ गया कूफे चले आए कूफे के जे सुख दा साल ही लैण दिता कदी उस माज दे कदी उस माज दे कदी उस माज दे पुत्रा दी कतार लेके मौला ली कदी उस माज दे कदी उस माज दे आखिर ए रोजेदार नमाजी दौरान नमाज सर ते ज़र्ब खा के दुनिया तो चले गए अगे इमाम हसन मौला दे आओ ये तरतीब मेरी समझ आ रही नहीं इमाम हसन ते मौला दे आओ जहर मिले जिगर के टुकड़े आए तो हाय नहीं की थी अरमान लगे जनाजे के तीर लगे कफन दो बने घरों निकले जनाजा वलिया क्यों बाबा जी की कसूर है इमाम सल्लल्लाहु अलैहि वसल्लम दा इमाम हुसैन की हर शह लुट ली मदीना छुट गया मक्का छुट गया करबला सुल्म सितम दे पहाड़ मेहमान टुर गए विराट टुर गए पुत्र टुर गए बद्रीय टुर गए आखिर आप भजदे घोड़े तो ले मर्दा नाल जंग हुई मुक गई ओ मुसलमानों सन दसो समझाओ सही आजादियां का क्या कसूर आई शहजादे खैमे को अग लाई गई क्यों भाई 53 मामले जो त्राए बचे जिस ठंडा साना भरिया मैं समझा शिया नहीं है 53 मामले जो त्राए बचे 120 बीबिया जो 12 बच गया 84-85 बच्चन जो 9 बचे जवान सजाद गया जईफ बलिया सेहतमंद गया बीमार बलिया अगे जनाब सजाद आ गए सारी जिंदगी रोंदे रहे आखिर जहर मिल गया मोहम्मद बाकर अलैहि सलाम आ गए जहर मिल गया 6वें इमाम आ गए जहर मिल गया 7वें इमाम 14 साल कैद निभाई कितनी कैद औखी जन कैदी हुए उस इमाम रजा की उम्र आई 16 साल कितनी
ਉਹ ਜਿਹੜੇ ਜਵਾਨ ਬੇਟਾ ਸੋਚੋ ਕਿ ਬਲਾ 16 ਸਾਲਾਂ ਦਾ ਪੁੱਤਰ ਖਲੋਤੋ ਹੋਵੇ ਤਾਂ ਪਿਓ ਦੇ ਹੱਥੇ ਜਤਕੜੀਆਂ ਪਈਆਂ ਪਾਉਂਦੀਆਂ ਹੋਣ ਤੇ ਗੱਲੇ ਤੌਕ ਪਾਉਂਦਾ ਪਿਓ ਵੇ ਪੁੱਤਰ ਬਰਦਾਸ਼ਤ ਕਰ ਸਕਦਾ ਲੇਕਿਨ ਅੱਲਾ ਦੀ ਰਜ਼ਾ ਤੇ ਰਾਜ਼ੀ ਇਹਨਾਂ ਬਾਬੇ ਨੂੰ ਟੁਰਦਾ ਡਿੱਠਾ ਬਸਰੇ ਪਹੁੰਚੇ ਬਗਦਾਦ ਪਹੁੰਚੇ 14 ਸਾਲ ਦੀ ਕੈਦ ਇਹਦੇ ਇਮਾਮ ਰਜ਼ਾ ਹੋ ਗਏ 30 ਸਾਲਾਂ ਦੇ 30 ਸਾਲ ਦੇ ਹੋ ਗਏ ਉਹ ਮਦੀਨੇ ਬੈਠੇ ਤੜਪਦੇ ਨੇ ਫੇਣਾ ਨਾਲ ਇਹ ਬਗਦਾਦ ਜ਼ਿੰਦਾਨ ਵਿੱਚ ਖੜੇ ਨੇ ਆਖਿਰ ਜ਼ਾਰ ਮਿਲ ਗਈ 24 ਰਜਬ ਕਿਉਂ ਹੋਈ ਜਨਾਜ਼ਾ ਕਹਿ ਜਾਇਆ ਕਹਿ ਜਾਇਆ ਹਜ਼ੂਰਾਂ ਚਾਹਿਆ ਆ ਮੁਸਲਮਾਨ ਮੈਂ ਜਵਾਬ ਦੇ ਉਹ ਸਾਰੇ ਮੁਸਲਮਾਨ ਕੋਈ ਨਹੀਂ ਮਸਤੂਰਾ ਜਨਾਜ਼ਾ ਜਨਾਜ਼ਾ ਪੁੱਲ ਬਗਦਾਦ ਦੇ ਰੰਗ ਕੇ ਟੁਰ ਗਏ ਇੱਕ ਬੀਬੀ ਬੈਠੀ ਰੋਂਦੀ ਹੈ ਸੱਜੇ ਖੱਬੇ ਵੇਦੀ ਦਾ ਹੱਲ ਬੈਠੀ ਦੀ ਕੋਈ ਤਾਸ ਹੋ ਇਹਦੇ ਇਮਾਮ ਰਜ਼ਾ ਮੌਲਾ ਸਾਹਮਣੇ ਪਹੁੰਚ ਗਏ ਭਾਈ ਇਮਾਮ ਰਜ਼ਾ ਮੌਲਾ ਪਹੁੰਚ ਗਏ 30 ਸਾਲ ਦੱਸੇ 14 ਸਾਲ ਬਾਅਦ ਮੈਨੂੰ ਪੁੱਤਰ ਵਿਖਾਓ ਜਿਹੜਾ 14 ਸਾਲ ਬਾਅਦ ਪਿਓ ਦੀ ਜ਼ਿਆਰਤ ਕਰੇ ਤੇ ਜ਼ਿਆਰਤ ਇਸ ਹਾਲਤ ਕਰੇ ਕਿ ਲਾਸ਼ ਜ਼ੰਜੀਰਾ ਜਕੜੀ ਹੋਈ ਹੋਵੇ ਤੇ ਬੇਵਾਰਿਸ ਲਾਸ਼ ਪੁੱਲ ਤੇ ਪਈ ਹੋਵੇ ਤੇ 30 ਸਾਲਾਂ ਦਾ ਪੁੱਤਰ ਆ ਕੇ ਪਿਓ ਦੀ ਹਾਲਤ ਵੇਖੇ ਮੈਨੂੰ ਦੱਸੋ ਪੁੱਤਰ ਜੀਂਦਾ ਕਿਵੇਂ ਰਹਿੰਦਾ ਬਾਬੇ ਦੇ ਪੈਰਾਂ ਤੇ ਡਟੇ ਪੈਰ ਚੁੰਮੇ ਹੱਥ ਕੜੀਆਂ ਚੁੰਮੀਆਂ ਮੱਥਾ ਚੁੰਮਿਆ ਆਖੇ ਉਸਨੇ ਧੀਆਂ ਸਲਾਮ ਦੇ ਦਿਆ ਰਾਵੇ ਸੀ ਅਟੋਰ ਤੋਂ ਟੁਰ ਗਏ ਇਮਾਮ ਦਾ ਗੁਸਲ ਕਫਨ ਇਮਾਮ ਕਰ ਦੇ ਮੌਲੇ ਨੇ ਕਿਸੇ ਨਾ ਆਖਿਆ ਵੀ ਤੁਹਾਨੂੰ ਕੋਈ ਕਾਰੀਗਰ ਢੂੰਡ ਲਿਆ ਜਿਹੜੇ ਮੇਰੇ ਬਾਬੇ ਦੇ ਸੰਜੀਰ ਲਹਾਏ ਤੇ ਮੈਂ ਬਾਬੇ ਨੂੰ ਸੰਜੀਰਾਂ ਲਹਾ ਕੇ ਦਫਨ ਕਰਾਂ ਉਹ ਬੰਦਾ ਗਿਆ ਉਸ ਕਾਰੀਗਰ ਦਰਵਾਜ਼ੇ ਤੇ ਦੱਕਲ ਬਾਬ ਕੀ ਦੱਸ ਅੰਦੋਂ ਤਿਆਰ ਨਿਕਲੇ ਹਥਿਆਰ ਚਾ ਕੇ ਕਿਦ ਜਾ ਰਹੇ ਅਦੇ ਜਿਹਦੇ ਤੂੰ ਮੈਨੂੰ ਸੱਦਣਾ ਹੈ ਕਹਿ ਦੱਸੀ ਅਦੇ ਵੇਖੇ ਕਾਲੇ ਬੁਰਕੇ ਦੀ ਬੀਬੀ ਹੈ ਮੇਰੇ ਵਿਹੜੇ ਕਦੀ ਉਹ ਤੇ ਕਦੀ ਉਹ ਤੇ ਕਦੀ ਉਹ ਤੇ ਵਹਿਣ ਕਰ ਰਹੀ ਮੈਂ ਪਰਦਾ ਕਰਕੇ ਆ ਕੇ ਬਿਸਮਿਲਲਾ ਕਰਾਂ ਬੀਬੀ ਕੌਣ ਹੋ ਉਹਨਾਂ ਫਰਮਾਇਆ ਤੇਰੇ ਰਸੂਲ ਦੀ ਧੀਆਂ ਇੱਕ ਮੇਰਾ ਪੁੱਤਰ ਦੀ ਲਾਸ਼ ਪੁੱਲ ਬਗਦਾਦ ਤੇ ਪਈ ਹੈ ਦੂਆ ਪੁੱਤਰ ਮਦੀਨੇ ਆਇਆ ਖੜੇ ਮਿਹਰਬਾਨੀ ਕਰ ਹੋ ਸਕਦੀ ਤਾਂ ਜ਼ੰਜੀਰ ਤਾਂ ਲਾ ਚਾ ਕਿਹੜਾ ਹੌਸਲਾ ਇਮਾਮ ਰਜ਼ਾ ਮੌਲਾ ਦਾ ਉਹ ਆ ਗਿਆ ਉਸ ਪਹਿਲੇ ਇਮਾਮ ਮੂਸਾ ਕਾਜ਼ਮ ਦੇ ਕਦਮ ਚੁੰਮੇ ਅਲੈਹ ਸਲਾਤੁ ਵਸਲਾਮ ਇਮਾਮ ਰਜ਼ਾ ਮੌਲਾ ਦੇ ਕਦਮ ਚੁੰਮੇ ਤੇ ਮੌਲਾ ਉਸ ਤੇ ਵੇਖ ਕੇ ਆਦੇ ਨੇ ਤੇ ਮੇਰਾ ਬਾਬਾ 14 ਸਾਲ ਦੇ ਕਹਿੰਦੀ ਹੈ ਜ਼ੰਜੀਰ ਤਲਾ ਚਾ ਜ਼ੰਜੀਰ ਲਾ ਚਾ ਐਨਾ ਜਾਜ਼ਾ ਲੈ ਕੇ ਉਹ ਇਮਾਮ ਦਰ ਵੇਖ ਕੇ ਹਸਰਤ ਨਾਲ ਆਦਾ ਮੌਲਾ ਤਾਲੇ ਤਾਂ ਨਹੀਂ ਖੁੱਲਦੇ ਔਰ ਅਗਰ ਤੁਸਾਂ ਮਫਾਤੁਲ ਜਨਾਨ ਦੀ ਉਹ ਜ਼ਿਆਰਤ ਪੜੋ ਜਿਹੜੀ 7ਵੇਂ ਇਮਾਮ ਦੀ ਹੈ ਤਰਾ ਲਫ਼ਜ਼ ਨੂੰ ਸੇ ਬੜੇ ਔਖੇ ਤੁਹਾਨੂੰ ਦੱਸਦੇ ਵਾਂ ਪਹਿਲਾ ਲਫ਼ਜ਼ ਹੈ ਅਲ ਮਕਬੂਰ ਬਿਲ ਜੌਰ ਕਬਰ ਦੇ ਵੈਦੇ ਤੇ ਜਿਨਾ ਤੇ ਜ਼ੁਲਮ ਹੁੰਦਾ ਗਏ ਕਿਉਂ ਬੋ ਦੂਸਰਾ ਅਲ ਮੁਅਜ਼ਫ ਫੀ ਕਾਰ ਸੁਜੂਨ ਤੰਗ ਜ਼ਿੰਦਾਨ ਦੀ ਗਹਿਰਾਈ ਚ ਵੀ ਜਿਸ ਤੇ ਜ਼ੁਲਮ ਹੁੰਦਾ ਰਹੇ ਤੇ ਤ੍ਰਿਆ ਲਫ਼ਜ਼ ਦਾ ਮੁਸ਼ਕਿਲ ਦੁਖੀ ਹੈ ਜਿਹੜਾ ਅਰਬੀ ਬੰਦਾ ਜਾਣਦਾ ਹੋਵੇ ਜ਼ਿਆਰਤ ਪੜਦਾ ਬੈਠੋ ਕਿ ਪੜ ਹੀ ਨਹੀਂ ਸਕਦਾ ਮੈਂ ਤੁਹਾਡੇ ਸਾਹਮਣੇ ਪੜ ਦੇਣਾ ਕਿ ਤੁਹਾਡੀ ਕਿਸਮਤ ਹੈ ਜ਼ਿਸ ਸੌਕਲ ਮਰਜ਼ੂਜ਼ੇ ਬਿਹਲਕਲ ਕਯੂਦ ਜਿਨ੍ਹਾਂ ਦੀਆਂ ਪਿੰਡਲੀਆਂ ਤੇ ਰਾਨਾ ਤੇ ਜ਼ੰਜੀਰ ਲਿਪਟਿਆਂ ਜਿੱਤੇ ਹੱਥ ਲਾਵਾ ਗੋਸ਼ਤ ਤਰੁੱਟ ਤਰੁੱਟ ਕੇ ਢਾਂਦਾ ਇਹ ਹਾਲਤ ਪੁੱਤਰ ਵੇਖੀ ਬਾਬੇ ਦੀ ਕਾਰੀਗਰ ਦੇ ਤਾਲੇ ਨਹੀਂ ਖੁੱਲਦੇ ਇਮਾਮ ਬਦਰ ਕੋਸ਼ਿਸ਼ ਤੱਕ ਕਰ ਉਸ ਇਹ ਜ਼ੰਜੀਰ ਟੱਟਣੇ ਪੋਸਣ ਜ਼ੰਜੀਰ ਇਹ ਕਟਿੰਦਾ ਨਹੀਂ ਹਾਏ ਉੱਤੇ ਜ਼ੰਜੀਰ ਰੱਖਣਾ
उत्ते छोटा जा हथियार रखना उत्ते जरब मारनी उस नतल ए जंजीर छिकिया एक बंदे धाय निकली जंजीर छिकिया तले लोहा रखिया उत्ते ओ छोटा हथियार रखिया इस जरब मारन दा इरादा कीते हर शह सट के मातम शुरू कीता पिटना मातम करना शुरू जे कीता तुसा भी हो सके दो वेरी सर ते हाथ मार लो सारे दो दफा सर ते हाथ मार लो इमाम दुआ दे से इंज करके न ओ सर से सट के इमाम दे वेख के दे मौला जंजीर तले वेसन पर गरीब दियां हड्डियां टूट होए से ओसले इमाम रजा दे न तकलीफ दे जे जिंदा निभा गए कब्र भी निभावे सी ओ कितना मजलूम है इमाम रजा जिन्ना अपने बाबे दा जनाजा संजीरा नाल दफना है एक का सो आ गया जी लो जी मौला दी दौर इमामत शुरू हो गया मौलन खुरसान बुलाया गया मौलन ओए ओए खुरसान बुलाया गया ये जुमला भी मुफातिब के नाम है मौला तैयारी करके ना अपनी भेड़ा बुलाइया घर दे परदेदार बुलाए ये तो तारीख वाक्य नहीं मिल सकेगा किदाई भी सिवा इस इमाम रजा मौला दे बाबा जी दुआ करे मौला भेड़ा बुलाइया ते मौला घर दिया बीबिया बुलाइया ते अध विचकार मुसल्ले ते लेट के फरमेंदे न मैं मैयत समझ के बैन करो अन्य समझो साढ़े सामने इमाम रजा दी मैयत दे ते मैं एज बैन करो जिवें भेड़ा मैयत ते रोंदिया तो दुखी इमाम है जिस अपने जिंदगी भैणा गुरु बैन कराए बीबी मसूमा को मनवा दिन तेन मेरे नाल बड़ा प्यार है ते तेन टुरना भी जरूर है ते मना ना करे दा मना करे सा तो हुक्म इमाम दी तमील वाजिब होवे सी मैं सिर तेन इतना आदा टुरी भी शक मुलाकात ना हो सी मिल न सकसे सावे आले रस्ते ते कोमा में सावे लुट पै वेसिया भिरा भतरिए मारे वेसनी और कोमा वंजी कोमे तेन कफन भी मिल पोसी जनाजा ही पड़ी पोसी ते दफन भी हो ले जी मौला खुरसान पहुंच गए सोना मेरे मौला दौर गुजारिया ते आखिर आ गई बावी जी कार ते आए रात जिस तो मजलिस बैठे सुन दे पैगाम आ गया दरबार है जाओ इमाम रजा तैयारी की थी अबू सलत नु आदे तू मेरे नाल आ तू बमी बा मैं वैसा अंदर जेड़े ने मैं अंदरों निकला ना ते जे मैं अबा ऐनी कीती होवे ना ऐनी अबा करीदी मोड़े ते इस ते आए तो ना कीती मेरा रुमाल लगी सी जे अबा मैं कीती होवे ऐनी ते समझी इमाम नु जहर मिल गया और तुहानू मैंने इमाम आख जा क्यों बेटा मैं अंदर जा रहा ते तू बो तो जब मैं इस कैफियत जावा तो समझी जहर मिल गया वो लम्हा साढ़े किवें गुजर सा किवें जी मौला दी कसम है जी रिवायत दे लफ्ज़ रहे अबू सलत तड़पदा बैठा हाथ बनदा बैठा ऐज करके हाथ कमदे पैसे अजे मेरा अल्लाह मेरा रहीम ते करीम अल्लाह मेरा इमाम परदेसी है मेरे इमाम दे भरा इत्थे कोई नहीं मेरे इमाम दी भैण इत्थे कोई नहीं मेरे इमाम दी धीए इत्थे कोई नहीं मातम क्यों नहीं कीता बैठा दे मेरे इमाम दे भरा इत्थे कोई नहीं मेरे इमाम दी भैण इत्थे कोई नहीं मेरे इमाम दी धीए इत्थे कोई नहीं मेरे इमाम दा पुत्र मुहम्मद दे घी इत्थे कोई नहीं ते मेरा मौला परदेसी है मेरे मौला दी जिंदगी दी हिफाजत करी मेरा अल्लाह मेरे इमाम दी जिंदगी दी हिफाजत करी अंदर अंगूर पेश होए मौला दो थाने खादे सिर ते ऐन करके चादर करके निकले मत्था जमीन ते मार के मुसल्ला दे मौला जहर मिल गया ओए होए जहर मिल गया क्या के अबू सलत क्या था जहर मिल गया
ਟੁੰਨ ਇਮਾਮ ਅਦਰ ਮੈਂ ਆਸਰਾ ਦੇ ਤੁਰ ਨਾ ਸਕਦਾ ਜਿਗਰ ਦੇ ਟੁਕੜੇ ਪਏ ਹੁੰਦੇ ਹਨ ਸਹਾਰਾ ਦੇ ਏਡਾ ਜ਼ਾਲਿਮ ਜ਼ਹਿਰਾਈ ਹਾਇ ਕਰੇ ਸਾਲਤ ਤਮ ਅਨਹੇ ਅਨ ਅਨਫਹੀ ਅਨ ਫਮਈ ਅਨ ਸਾਬਈ ਇਤਨਾ ਜ਼ਾਲਿਮ ਜ਼ਹਿਰਾਈ ਇਮਾਮ ਦੀ ਅੱਖੀ ਚ ਖੂਨ ਜਾਰੀ ਆਈ ਇਮਾਮ ਦੇ ਮੂੰਹ ਚ ਖੂਨ ਜਾਰੀ ਆਈ ਇਮਾਮ ਦੇ ਨੱਕ ਚ ਖੂਨ ਜਾਰੀ ਆਈ ਤੂੰ ਤਾਂ ਹਾਏ ਨੀ ਕੀਤੀ ਇਮਾਮ ਦੇ ਹੱਥਾਂ ਦਾ ਨਮਾ ਚ ਖੂਨ ਜਾਰੀ ਆਈ ਔਖੇ ਆਪਣੀ ਮੰਜ਼ਲ ਤੇ ਪਹੁੰਚੇ ਬਿਸਰ ਦੇ ਤੜਪਦੇ ਤੜਪ ਤੜਪ ਕੇ ਸੱਜੇ ਖੱਬੇ ਪਾਸਾ ਭਰ ਗਿਆ ਦਿਨ ਹਾਏ ਬਾਜ਼ਾਰ ਇਦੂ ਪਾਸਾ ਭਰਜ ਗਿਆ ਦਿਨ ਹਾਏ ਦਰਬਾਰ ਮੁੜ ਕਿਸੇ ਲਾ ਦਿਨ ਹਾਏ ਵੋ ਦਾਦਾ ਸਜਾਦ ਕਿਸੇ ਲਾ ਦਿਨ ਹਾਏ ਦਾਦਾ ਹੁਸੈਨ ਆਪਣੇ ਬਜ਼ੁਰਗਾਂ ਦੇ ਵੈਣ ਕਰੇ ਦਿਨ ਇਦੂ ਤੜਪਦੇ ਅਬੂ ਸਲਤ ਨੂੰ ਆਦਿਨ ਹਸਮਨ ਬੁਲਾ ਲਿਆ ਹਰਸਮਾ ਵੀ ਆ ਗਿਆ ਰਾਤ ਅੰਧੇਰੀ ਆਈ ਆ ਤਾਂ ਗਏ ਮੌਲਾ ਫਰਮਾਇਆ ਦੇਰ ਕਿਉਂ ਲਾਈ ਨੇ ਅਦਨ ਮੌਲਾ ਅੰਧੇਰਾ ਨਜ਼ਰ ਕੁਝ ਨਹੀਂ ਆਉਂਦਾ ਉਹ ਜ਼ਲੀਮਾ ਮਦਰ ਹਾਏ ਗਰੀਬੀ ਹਾਏ ਗਰੀਬੀ ਇਮਾਮ ਦੀ ਕਫੀਅਤ ਬਿਸਤਰ ਦੇ ਤੜਪ ਦੇਣ ਹਰਸਮਾ ਦਾ ਹੈ ਮੌਲਾ ਮੈਂ ਤਬੀਬ ਬੁਲਾਵਾ ਕੀ ਕੀ ਤਬੀਬ ਬੁਲਾਵਾ ਆਦੇ ਤੇਰੀ ਮਰਜ਼ੀ ਤੇ ਮੁਨਹਸਰੇ ਬਚਦਾ ਤਾਂ ਮੈਂ ਨਾ ਜਿਹੜੇ ਲੈ ਤਬੀਬ ਆਏ ਤਬੀਬ ਐਂ ਕਰਕੇ ਹਾਲਤ ਵੇਖੀ ਹੁਣ ਦਿਲ ਕਰੇ ਹਾਇ ਕਰੇ ਦਿਲ ਕਰੇ ਮਾਤਮ ਤਬੀਬ ਸੁਣ ਵੱਖਰੇ ਬੁਲਾ ਕੇ ਆਦੇ ਜੇ ਤਾਂ ਕੋਈ ਵਾਰੇ ਸਹੀ ਤਾਂ ਬੁਲਾ ਇਹਦਾ ਕੋਈ ਫਿਰਾ ਤਾਂ ਬੁਲਾ ਇਹਦੀ ਕੋਈ ਫੇੜਾ ਨਹੀਂ ਤਾਂ ਬੁਲਾ ਇਹਦਾ ਕੋਈ ਪੁੱਤ ਹੈ ਤਾਂ ਬੁਲਾ ਇਹਦੀ ਧੀਆਂ ਨਹੀਂ ਤਾਂ ਬੁਲਾ ਤੇਰਾ ਇਮਾਮ ਨਹੀਂ ਬਚਦਾ ਉਸ ਅਰਸਵਾ ਦਾ ਮਰ ਜਾਵਾ ਉਹ ਸਾਰੇ ਮਦੀਨੇ ਭੈਣਾ ਮਦੀਨੇ ਧੀਆਂ ਮਦੀਨੇ ਪੁੱਤਰ ਮਦੀਨੇ ਸਾਰਾ ਤੜਪਦੇ ਰਹਿਣ ਇਮਾਮ ਉਸਲੇ ਮੁਹੰਮਦ ਤਕੀ ਮੌਲਾ ਦੀ ਉਮਰ ਆਈ 8 ਸਾਲ ਇਮਾਮ ਸੁਬਹ ਦੀ ਨਮਾਜ਼ ਮਦੀਨੇ ਪੜ੍ਹਾਈ ਰੋਂਦੇ ਘਰ ਵੱਲੇ ਤੇ ਸਾਰੀਆਂ ਫੁੱਫੀਆਂ ਜੋ ਪੁੱਛੇ ਤਕੀ ਰੋਂਦਾ ਕਿਉਂ ਹੈ ਆਦਲ ਮੈਂ ਗੱਲ ਲਾ ਬਾਬਲ ਜ਼ਹਿਰ ਮਿਲ ਗਏ ਦੀ ਫੇੜਾ ਦੀ ਫਿਰ ਗੱਲ ਲਾ ਮੇਰੇ ਬਾਬਲ ਨੂੰ ਜ਼ਹਿਰ ਮਿਲ ਗਏ ਇਮਾਮ ਮੁਹੰਮਦ ਤਕੀ ਦੀ ਫੇੜਾ ਦੀ ਮੈਂ ਇਜਾਜ਼ਤ ਦਿਓ ਮੈਂ ਤੁਹਾਡੇ ਨਾਲ ਫੈਂਦੀ ਹਾਂ ਬਾਬੇ ਦੇ ਵੈਣ ਕਰੇ ਸਾ ਇਮਾਮ ਮਦਨ ਇਜਾਜ਼ਤ ਨਹੀਂ ਸਾਲ ਦਾ ਇਮਾਮ ਬਾਬੇ ਤੇ ਪਹੁੰਚੇ ਇਮਾਮ ਬਿੱਠੇ ਮੇਰਾ ਪੁੱਤਰ ਆ ਗਏ ਫਿਰ ਪਿਆ ਦਾ ਇਮਾਮ ਬਿੱਠੇ ਮੇਰਾ ਪੁੱਤਰ ਆ ਗਏ 8 ਸਾਲਾਂ ਦਾ ਪੁੱਤਰ ਆ ਗਏ ਪੈਂ ਕਰਕੇ ਹਾਂ ਨਾ ਲਾਇਆ ਨੇ ਕਿਸੇ ਨੇ ਮੱਥਾ ਚੁੰਮਦੇ ਇਹ ਇਮਾਮ ਮੱਥਾ ਚੁੰਮਦੇ ਬਾਬੇ ਦੇ ਹੱਥ ਚੁੰਮਦੇ ਬਾਬੇ ਦੇ ਸੀਨਾ ਚੁੰਮਦੇ ਬਾਬੇ ਦੇ ਜਿਗਰ ਦੇ ਟੁਕੜੇ ਹੱਥਾਂ ਤੇ ਚਲੇਦੇ ਅੱਲਾ ਦੀ ਕਸਮ ਨੇ ਪੁੱਤਰ ਦੀ ਗੋਦ ਚ ਪਿਓ ਦੁਨੀਆ ਤੇ ਤੁਰ ਗਏ 8 ਸਾਲ ਦਾ ਪੁੱਤਰ ਹੁਸਲ ਮਿਲ ਗਏ ਕਫਨ ਮਿਲ ਗਏ ਜਨਾਜ਼ਾ ਤਿਆਰ ਹੋਏ ਤੁਸੀਂ ਜਨਾਜ਼ਾ ਤਿਆਰ ਰੱਖੇ ਜਿਹੜੇ ਨੇ ਜਨਾਜ਼ਾ ਚਵੇ ਕਬਰ ਖੱਟੀ ਹੋਈ ਮਿਲੀ ਅਦਰੋਂ ਤੋਂ ਹੱਥ ਬਰਾਮਦ ਹੋਏ ਵਿੱਚ ਆਵਾਜ਼ ਆਈ ਮੈਂ 14 ਸਾਲ ਦਾ ਕੈਦੀ ਹਾਂ ਮੇਰਾ ਪੁੱਤ ਇਮਾਮ ਰਜ਼ਾਏ ਮੈਂ ਜੰਨਤ ਵਿੱਚੋਂ ਇੱਕ ਖਿੰਨ ਆ ਗਈ ਜ਼ਹਰ ਜਿਗਰ ਕੋ ਖਾਇ ਕਹਿ ਭੈਣ ਨਲਾਸ਼ ਤੇ ਵੈਣ ਕੀਤੇ ਪਈ ਰਹੀ ਮਈਆ ਤਨਹਾਏ ਇੱਕ ਟੁਰੀ ਦਹਾਈ ਨਾ ਪਹੁੰਚ ਸਕੀ ਗਿਆ ਮੁਲਕ ਇਰਾ ਹਨ ਦਖਾਏ ਮੈਂ 14 ਸਾਲ ਦਖੇ ਥੀ ਮੇਰਾ ਪੁੱਤਰ ਇਮਾਮ ਰਜ਼ਾਏ ਮੈਂ ਜੰਨਤ ਵਿੱਚੋਂ ਇੱਕ ਖਿੰਨ ਆਇਆ ਗਈ ਜ਼ਹਰ ਜਿਗਰ ਕੋ ਖਾਇ ਕਹਿ ਭੈਣ ਨਲਾ ਸਤੇ ਵੈਣ ਕੀ ਪਈ ਰਹੀ ਮਈਆ ਤਨਹਾਏ ਇੱਕ ਟੁਰੀ ਦਹਾਈ ਨਾ ਪਹੁੰਚ ਸਕੀ ਗਿਆ ਸਫਰ ਇਰਾ ਨਾ ਦਖਾਏ ਜਿਹੜੀ